ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤ ਮਹਿੰਦਰਜੀਤ ਸਿੰਘ, ਤੁਸੀਂ ਦੇਖ ਰਹੇ ਹੋ ਟੂਰਿਸਟਲ ਇੰਡੀਆ ਇੰਸਟਾਗ੍ਰਾਮ, ਫੇਸਬੁੱਕ ਤੇ ਯੂਟਿਊਬ ਚੈਨਲ। ਆਪਣੀ ਇਹ ਵੀਡੀਓ ਹੁੰਦੀ ਹੈ Q&A ਯਾਨੀ ਕਿ ਕੁਐਸਚਨ ਤੇ ਆਨਸਰ। ਤੁਸੀਂ ਕਮੈਂਟ ਦੇ ਰੂਪ ਦੇ ਵਿੱਚ ਮੈਨੂੰ ਸਵਾਲ ਕਰਦੇ ਹੋ ਔਰ ਮੈਂ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਇਸ ਵੀਡੀਓ 'ਚ ਦਿੰਦਾ ਹੁੰਦਾ। ਇਹ ਵੀਡੀਓ ਹਰ ਰੋਜ਼ ਰਾਤ ਨੂੰ ਯੂਟਿਊਬ ਤੋਂ ਰਿਲੀਜ਼ ਹੁੰਦੀ ਹੈ। ਆਓ ਸ਼ੁਰੂ ਕਰਦੇ ਹੈਗੇ ਜੀ ਅੱਜ ਦਾ Q&A। ਸਭ ਤੋਂ ਪਹਿਲਾ ਕਮੈਂਟ ਹੈ ਜੀ ਅੰਕਿਤ ਲਲੇਰ ਦਾ, ਲਿਖਦੇ ਨੇ ਸਰ ਮੇਰੀ ਫਾਈਲ ਕੋ 40 ਡੇਜ਼ ਹੋ ਗਏ ਨੇ, ਹਾਲੇ ਤੱਕ ਰਿਜ਼ਲਟ ਨਹੀਂ ਆਇਆ, ਨੋ ਇੰਟਰਵਿਊ, ਸਰ ਹੋਰ ਕਿੰਨਾ ਕੁ ਟਾਈਮ ਲੱਗੇਗਾ? ਅੰਕਿਤ ਜੀ, ਐਸਾ ਹੈ ਕਿ ਨਿਊਜ਼ੀਲੈਂਡ ਮੇ ਟਾਈਮ ਤੋਂ ਲੱਗ ਰਹਾ ਹੈ, ਇਸਮੇਂ ਕੋਈ ਡਾਊਟ ਨਹੀਂ ਹੈ। ਯਦੀ ਆਪ ਪ੍ਰੋਸੈਸਿੰਗ ਟਾਈਮ ਨੂੰ ਦੇਖੇਂਗੇ ਨਾ, ਜਾ ਕੇ ਨੈਟ ਪੇ ਜਾ ਕੇ ਚੈੱਕ ਕਰਨਾ, ਉਸਮੇਂ ਮੋਰ ਦੈਨ 65 ਡੇਜ਼ ਦਾ ਪ੍ਰੋਸੈਸਿੰਗ ਟਾਈਮ ਹੈ। ਸੋ ਕਈ ਲੋਕਾਂ ਕੋ ਬਹੁਤ ਜਲਦੀ ਰਿਜ਼ਲਟ ਆ ਜਾਂਦਾ ਹੈ, ਕਈ ਲੋਕਾਂ ਕਾ ਜਦ ਰਿਜ਼ਲਟ ਹੈ ਉਹ ਲੇਟ ਆਤਾ ਹੈ। ਇੰਟਰਵਿਊ ਸਭੀ ਕੋ ਨਹੀਂ ਆ ਰਹੀ, ਕਈ ਲੋਕਾਂ ਕੋ ਆ ਰਹੀ ਹੈ, ਕਈਆਂ ਕੋ ਨਹੀਂ ਆ ਰਹੀ, ਔਰ ਰਿਜ਼ਲਟ ਪੋਜ਼ਿਟਿਵ ਜ਼ਿਆਦਾ ਹੈ, ਨੈਗੇਟਿਵ ਕਮ ਹੈ। ਜੋ ਰਿਜੈਕਸ਼ਨ ਹੈ ਬਹੁਤ ਕਮ ਹੈ, ਵੀਜ਼ਾਸ ਜ਼ਿਆਦਾ ਆ ਰਹੇ ਹੈ। ਸੋ ਉਮੀਦ ਕੀਜੀਏ ਆਪਕਾ ਵੀਜ਼ਾ ਜੋ ਆਏ। ਅਗਲਾ ਕਮੈਂਟ ਹੈ ਜੀ ਬਬਲੂ ਰਾਣਾ, 13 ਫਰਵਰੀ ਕੋ ਬਾਇਓਮੈਟ੍ਰਿਕ ਹੁਆ ਥਾ ਔਰ 19 ਫਰਵਰੀ ਕੋ ਆਟੋ ਰਿਫਿਊਜ਼ਲ ਆ ਗਈ ਹੈ, ਕਿਆ ਕਰ ਸਕਤੇ ਹੈ? ਦੇਖੀਏ, ਕਈ ਵਾਰੀ ਕਿਆ ਹੋਤਾ ਜੀ ਕਿ ਜਦੋਂ ਆਟੋ ਰਿਫਿਊਜ਼ਲ ਆ ਜਾਏ ਉਸਮੇ ਕੋਈ ਬੰਦਾ ਕੁਛ ਨਹੀਂ ਕਰ ਸਕਦਾ, ਕੋਈ ਵੀ ਕੰਸਲਟੈਂਟ ਕੁਛ ਨਹੀਂ ਕਰ ਸਕਦਾ। ਆਟੋ ਰਿਫਿਊਜ਼ਲ ਕਿਆ ਹੋਤੀ ਹੈ, ਮੈਂ ਪਹਿਲੇ ਵੀ ਆਪਕੋ ਐਕਸਪਲੇਨ ਕਰ ਚੁੱਕਾ ਹੂੰ ਕਿ ਅੰਬੈਸੀ ਕੇ ਪਾਸ ਨਾ ਬੈਕਲੌਗ ਬਹੁਤ ਹੈ, ਬਹੁਤ ਸਾਰੀ ਫਾਈਲ ਪੈਂਡਿੰਗ ਪੜੀ ਹੈ। ਤੋ ਅੰਬੈਸੀ ਚਾਹਤੀ ਹੈ ਕਿ ਇਹ ਮੇਰੀ ਫਾਈਲ ਜਲਦ ਸੇ ਜਲਦੀ ਨਿਪਟ ਜਾਏ, ਜਲਦੀ ਨਿਕਲ ਜਾਏ। ਤੋ ਉਸਕੇ ਲਈ ਉਹਨਾਂ ਨੇ ਇੱਕ ਸੌਫਟਵੇਅਰ ਡਿਜ਼ਾਈਨ ਕੀਆ ਹੋਇਆ ਹੈ, ਉਹ ਸੌਫਟਵੇਅਰ ਜੋ ਹੈ ਉਹ ਆਪਕੀ ਫਾਈਲ ਚੈੱਕ ਕਰਤਾ ਹੈ, ਔਰ ਜੋ ਸੌਫਟਵੇਅਰ ਹੈ ਉਹ ਵਹੀ ਚੈੱਕ ਕਰੇਗਾ ਜੋ ਉਸਕੋ ਕਮਾਂਡ ਦੀ ਜਾਤੀ, ਜੋ ਉਸਕੋ ਲਿਖ ਕੇ ਦਿਆ ਜਾਤਾ ਹੈ। ਸਮ ਟਾਈਮ ਕਿਆ ਹੋਤਾ ਹੈ ਕਿ ਕੰਪਿਊਟਰ ਆਪਕੀ ਉਹ ਚੀਜ਼ ਦੇਖ ਲੈਤਾ ਹੈ ਜੋ ਐਪਲੀਕੇਸ਼ਨ ਫਾਰਮ ਮੇ ਹੈ, ਔਰ ਜੋ ਸਾਥ ਮੇ ਸਪੋਰਟਿੰਗ ਲਗਾਈ ਜਾਤੀ ਹੈ ਉਹ ਰੀਡ ਨਹੀਂ ਕਰ ਪਾਤਾ, ਜਿਸਕੀ ਵਜ੍ਹਾ ਸੇ ਵੀਜ਼ਾ ਰਿਜੈਕਟ ਹੋ ਜਾਤਾ ਹੈ। ਸੋ ਆਪਕੋ ਟੈਨਸ਼ਨ ਲੈਣੇ ਕੀ ਜ਼ਰੂਰਤ ਨਹੀਂ ਹੈ, ਵੀਜ਼ਾ ਆ ਜਾਏਗਾ। ਯਦੀ ਆਪਕੀ ਆਟੋ ਰਿਫਿਊਜ਼ਲ ਆ ਗਈ ਹੈ ਕੋਈ ਦਿੱਕਤ ਨਹੀਂ, ਆਪ ਦੁਬਾਰਾ ਅਪਲਾਈ ਕੀਜੀਏ, ਥੋੜਾ ਰੁਕ ਕੇ ਅਪਲਾਈ ਕੀਜੀਏ, ਕਮ ਸੇ ਕਮ 3 ਮੰਥ ਕਾ ਜੋ ਹੈ ਇਸਮੇ ਆਪ ਗੈਪ ਡਾਲ ਕੇ ਅਪਲਾਈ ਕੀਜੀਏ, ਤੋ ਆਪਕਾ ਵੀਜ਼ਾ ਆ ਸਕਤਾ ਹੈ। ਕਿਉਂਕਿ ਆਪਕੀ ਇਹ ਅਕੇਲੇ ਕੀ ਪ੍ਰੋਬਲਮ ਨਹੀਂ, ਬਹੁਤ ਸਾਰੇ ਲੋਕਾਂ ਕੀ ਪ੍ਰੋਬਲਮ ਹੈ ਕਿ ਆਟੋ ਰਿਫਿਊਜ਼ਲ ਆ ਰਹੀ ਹੈ। ਆਟੋ ਰਿਫਿਊਜ਼ਲ ਜਿਸਕੀ ਰਿਫਿਊਜ਼ਲ ਬਹੁਤ ਜਲਦੀ ਆ ਰਹੀ ਹੈ, 3 ਦਿਨ 4 ਦਿਨ 10 ਦਿਨ ਮੇਂ ਜੋ ਰਿਫਿਊਜ਼ਲ ਆ ਰਹੀ ਹੈ ਉਹ ਸਮਝ ਲਓ ਆਟੋ ਰਿਫਿਊਜ਼ਲ ਹੈ, ਯਾਨੀ ਕਿ ਕੰਪਿਊਟਰ ਚੈੱਕ ਕਰ ਰਿਹਾ ਹੈ ਕਿਸੇ ਬੰਦੇ ਕੇ ਪਾਸ, ਕਿਸੇ ਵੀਜ਼ਾ ਅਫਸਰ ਕੇ ਪਾਸ ਆਪਕੀ ਫਾਈਲ ਨਹੀਂ ਗਈ, ਸਿਰਫ ਕੰਪਿਊਟਰ ਨੇ ਚੈੱਕ ਕੀ ਆਪਕੋ ਰਿਜੈਕਟ ਕਰ ਦਿਆ ਹੈ। ਤੋ ਇਹ ਸਾਰੇ ਜੋ ਆਟੋ ਰਿਫਿਊਜ਼ਲ ਹੋਤੀ ਹੈ ਪਰ ਇਸਕੋ ਠੀਕ ਕੀਆ ਜਾ ਸਕਤਾ ਹੈ, ਕੋਈ ਦਿੱਕਤ ਵਾਲੀ ਬਾਤ ਨਹੀਂ, ਥੋੜਾ ਗੈਪ ਡਾਲ ਲੀਜੀਏ, ਵੀਜ਼ਾ ਜੋ ਆਪਕਾ ਜ਼ਰੂਰ ਆ ਜਾਏਗਾ। ਅਗਲਾ ਕਮੈਂਟ ਹੈ ਜੀ ਰਾਜ ਕੁਮਾਰ ਦਾ, ਲਿਖਦੇ ਨੇ ਸਰ ਆਪਣਾ ਨੰਬਰ ਦੇ ਦਿਓ ਜੀ, ਤੁਹਾਡੇ ਸਟਾਫ ਤੋਂ ਮੈਂ ਸੈਟੀਸਫਾਈ ਨਹੀਂ ਹਾਂ, ਪਲੀਜ਼ ਗਿਵ ਮੀ ਯੂਰ ਨੰਬਰ। ਬ੍ਰਦਰ ਦੇਖੋ, ਮੈਂ ਐਵੇਂ ਆਪਣਾ ਨੰਬਰ ਨਹੀਂ ਦੇ ਸਕਦਾ, ਜਿਵੇਂ ਤੁਸੀਂ ਕਾਲ ਕਰਦੇ ਹੋ, ਕੰਟੈਕਟ ਕਰਦੇ ਹੈਗੇ, ਇਦਾਂ ਹੀ ਹਜ਼ਾਰਾਂ ਲੋਕ ਨੇ ਜੋ ਗੱਲ ਕਰਨਾ ਚਾਹੁੰਦੇ ਨੇ, ਪਰ ਇੰਨੇ ਸਾਰੇ ਲੋਕਾਂ ਨਾਲ ਮੈਂ ਗੱਲ ਨਹੀਂ ਕਰ ਸਕਦਾ। ਤੁਹਾਨੂੰ ਜੇ ਕੋਈ ਦਿੱਕਤ ਹੈਗੀ ਹੈ, ਤੁਸੀਂ ਪੁੱਛਣਾ ਚਾਹੁੰਦੇ ਹੋ ਮੇਰੇ ਸਟਾਫ ਤੋਂ, ਹੋ ਸਕਦਾ ਹੈ ਕਿ ਜਾਂ ਤੁਸੀਂ ਗੱਲ ਸਮਝ ਨਾ ਪਾਏ ਹੋ ਜਾਂ ਤੁਹਾਨੂੰ ਸਮਝਾ ਨਾ ਸਕੇ ਹੋਈਏ। ਸੋ ਜੇਕਰ ਤੁਸੀਂ ਬਾਕੀ ਸੀਰੀਅਸ ਹੋ ਫਾਈਲ ਲਗਵਾਉਣਾ ਚਾਹੁੰਦੇ ਹੋ ਤਾਂ ਕਿਸੇ ਦਿਨ ਤੁਸੀਂ ਟਾਈਮ ਲੈ ਕੇ ਆਫਿਸ ਵਿਜ਼ਿਟ ਕਰ ਲਿਓ, ਉੱਥੇ ਤੁਹਾਨੂੰ ਮੈਂ ਮਿਲ ਸਕਦਾ, ਉੱਥੇ ਤੁਹਾਨੂੰ ਮੈਂ ਸਾਰੀ ਗੱਲ ਸਮਝਾ ਸਕਦਾ। ਪਰ ਮੈਂ ਹਰ ਇੱਕ ਉਸ ਬੰਦੇ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਜੋ ਮੇਰੇ ਨਾਲ ਗੱਲ ਕਰਨਾ ਚਾਹੁੰਦੇ ਹੋ, ਗੱਲ ਨਹੀਂ ਹੋ ਪਾਉਂਦੀ ਕਿਉਂਕਿ ਫੋਨ ਤੇ ਗੱਲ ਕਰਨਾ ਪੋਸੀਬਲ ਨਹੀਂ ਹੈ। ਇੰਨੇ ਸਾਰੀ ਡੇਲੀ ਦੀਆਂ ਸਾਨੂੰ ਬਹੁਤ ਸਾਰੀ ਕਾਲਸ ਆਉਂਦੀਆਂ ਨੇ, ਬਹੁਤ ਸਾਰੇ ਮੈਸੇਜ ਆਉਂਦੇ ਨੇ, ਈਮੇਲਸ ਆਉਂਦੀਆਂ ਨੇ। ਸੋ ਪੋਸੀਬਲ ਨਹੀਂ ਹੈਗਾ ਮੈਂ ਹਰ ਇੱਕ ਬੰਦੇ ਨਾਲ ਗੱਲ ਕਰ ਪਾਵਾਂ, ਪਰ ਹਾਂ ਜੇਕਰ ਤੁਸੀਂ ਸੀਰੀਅਸ ਹੈਗੇ ਹੋ ਜੀ ਤਾਂ ਤੁਸੀਂ ਆਫਿਸ ਵਿਜ਼ਿਟ ਕਰ ਸਕਦੇ ਹੋ, ਤੁਹਾਨੂੰ ਹਰ ਇੱਕ ਗੱਲ ਦਾ ਜਿਹੜਾ ਜਵਾਬ ਮਿਲੇਗਾ, ਤੁਹਾਨੂੰ ਸੈਟੀਸਫਾਈ ਕਰਕੇ ਤੋਰਾਂਗੇ ਅਸੀਂ। ਅਗਲਾ ਕਮੈਂਟ ਹੈ ਜੀ ਹਰਪ੍ਰੀਤ ਸਿੰਘ ਦਾ, ਲਿਖਦੇ ਨੇ ਸਰ ਮੈਨੂੰ ਵੀ ਨਿਊਜ਼ੀਲੈਂਡ ਦੀ ਫਾਈਲ ਤੇ ਨੰਬਰ ਗਲਤ ਹੋ ਗਿਆ ਹੈ, ਹੁਣ ਕਿਸ ਤਰ੍ਹਾਂ ਨੰਬਰ ਠੀਕ ਹੋਏਗਾ? ਦੇਖੋ, ਇਹਦਾ ਤੁਸੀਂ ਪਹਿਲਾਂ ਨੰਬਰ ਆਪਣਾ ਸਹੀ ਪਾਣਾ ਚਾਹੀਦਾ ਸੀਗਾ ਜੀ। ਜੇਕਰ ਤੁਸੀਂ ਨੰਬਰ ਸਹੀ ਨਹੀਂ ਪਾਇਆ ਤਾਂ ਕੋਈ ਗੱਲ ਨਹੀਂ, ਤੁਹਾਨੂੰ ਜੇਕਰ ਕਾਲ ਆਉਂਦੀ ਹੈ ਤਾਂ ਕੋਈ ਨਹੀਂ, ਇਹਦਾ ਵੀ ਹੱਲ ਹੁੰਦਾ ਹੈਗਾ। ਤੁਸੀਂ ਇੱਕ ਵਾਰੀ ਕੰਟੈਕਟ ਕਰ ਲਿਓ, ਫੋਨ ਤੇ ਕੰਟੈਕਟ ਕਰ ਸਕਦੇ ਹੈਗੇ ਹੋ, ਤੇ ਅਸੀਂ ਤੁਹਾਨੂੰ ਦੱਸ ਦੇਵਾਂਗੇ ਕੀ ਤੁਸੀਂ ਇਹਦੇ ਵਿੱਚ ਕਿਸ ਤਰ੍ਹਾਂ ਕਰਕੇ ਤੁਸੀਂ ਇਹਨੂੰ ਜਿਹੜਾ ਹੈਗਾ ਉਹ ਸਹੀ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਅਗਲਾ ਕਮੈਂਟ ਹੈ ਜੀ ਜੱਸਾ ਮਨੀਲਾ ਦਾ, ਲਿਖਦੇ ਨੇ ਸਰ ਮੈਕਸੀਕੋ ਟੂਰਿਜ਼ਮ ਵੀਜ਼ਾ ਰਿਕੁਆਇਰਮੈਂਟ ਟੈਲ ਮੀ ਐਂਡ ਵੀਜ਼ਾ ਪ੍ਰੋਸੈਸਿੰਗ ਟਾਈਮ ਕੀ ਹੈ? ਮੈਕਸੀਕੋ ਦਾ ਜਿਹੜਾ ਵੀਜ਼ਾ ਹੁੰਦਾ ਹੈ ਦੋਸਤੋ ਔਨ ਅਰਾਈਵਲ ਹੈਗਾ ਇੰਡੀਅਨ ਨੂੰ, ਪਰ ਤੁਸੀਂ ਇੰਡੀਆ ਤੋਂ ਫਲਾਈ ਨਹੀਂ ਕਰ ਸਕਦੇ। ਜੇ ਤੁਸੀਂ ਕਿਸੇ ਹੋਰ ਕੰਟਰੀ ਤੋਂ ਫਲਾਈ ਕਰ ਸਕਦੇ ਹੋ ਤਾਂ ETA ਦੇ ਥਰੂ, ਠੀਕ ਹੈ ਜੀ, ਆਪਦੀ ਫਲਾਈ ਕਰ ਸਕਦੇ ਹੈਗੇ ਹੋ, ਪਰ ਇੰਡੀਆ ਤੋਂ ਤੁਹਾਨੂੰ ਡਾਇਰੈਕਟ ਫਲਾਈ ਇਮੀਗ੍ਰੇਸ਼ਨ ਨੇ ਨਹੀਂ ਕਰ ਦੇਣਾ। ਹੈਪੀ ਟਿਲੋ ਲਿਖਦੇ ਨੇ ਸਰ ਵੀਜ਼ੇ ਦੇ ਜ਼ਿਆਦਾ ਚਾਂਸਿਸ ਸਪੌਂਸਰ ਤੇ ਹੁੰਦੇ ਨੇ ਜਾਂ ਹੋਟਲ ਬੁਕਿੰਗ ਤੇ ਹੁੰਦੇ ਨੇ? ਬਹੁਤ ਵਧੀਆ ਸਵਾਲ ਹੈਗਾ ਜੀ, ਹਰ ਇੱਕ ਬੰਦੇ ਦੇ ਮਨ 'ਚ ਸਵਾਲ ਆਉਂਦਾ ਹੈ ਕਿ ਜੇ ਅਸੀਂ ਵੀਜ਼ਾ ਅਪਲਾਈ ਕਰੀਏ ਕਿਵੇਂ ਕਰੀਏ, ਸਪੌਂਸਰ ਤੇ ਕਰੀਏ ਜਾਂ ਹੋਟਲ ਬੁਕਿੰਗ ਤੇ ਕਰੀਏ, ਕਿਹਦੇ ਚਾਂਸਿਸ ਜ਼ਿਆਦਾ ਹੁੰਦੇ ਨੇ? ਦੇਖੋ, ਇਹ ਕਦੇ ਵੀ ਮੈਟਰ ਨਹੀਂ ਚੀਜ਼ ਕਰਦੀ ਕਿ ਤੁਸੀਂ ਹੋਟਲ ਦੇ
ਬੁਕਿੰਗ ਦੇ ਅਪਲਾਈ ਕਰ ਰਹੇ ਹੋ ਜਾਂ ਸਪੋਂਸਰ ਦੇ ਕਰ ਰਹੇ ਹੋ, ਮੈਟਰ ਕਰਦੀ ਹੈ ਤੁਹਾਡੀ ਪ੍ਰੋਫਾਈਲ ਕੀ ਹੈ। ਜੇਕਰ ਤੁਹਾਡੀ ਪ੍ਰੋਫਾਈਲ ਅੱਛੀ ਹੈ ਤਾਂ ਹੋਟਲ ਬੁਕਿੰਗ ਦੇ ਵੀਜ਼ਾ ਵੀ ਆ ਜਾਏਗਾ, ਜੇਕਰ ਪ੍ਰੋਫਾਈਲ ਅੱਛੀ ਨਹੀਂ ਹੈਗੀ ਤਾਂ ਸਪੋਂਸਰ ਤੇ ਵੀ ਵੀਜ਼ਾ ਰਿਜੈਕਟ ਹੋ ਸਕਦਾ। ਸੋ ਇਹ ਗੱਲ ਸੋਚਣ ਨਾਲੋਂ ਕਿ ਸਪੋਂਸਰ ਤੇ ਅਪਲਾਈ ਕਰੀਏ ਜਾਂ ਹੋਟਲ ਬੁਕਿੰਗ ਤੇ ਅਪਲਾਈ ਕਰੀਏ, ਤੁਸੀਂ ਇਹ ਸੋਚੋ ਕਿ ਸਾਡੀ ਪ੍ਰੋਫਾਈਲ ਕਿਸ ਤਰ੍ਹਾਂ ਦੀ ਹੈ। ਆਪ ਸਾਰਾ ਧਿਆਨ ਆਪਦੀ ਪ੍ਰੋਫਾਈਲ ਦੋ ਵੱਲ ਦੋ, ਰਿਟਰਨਾਂ ਚੰਗੀਆਂ ਭਰੋ, ਤੁਹਾਡੀਆਂ ਜਿਹੜੀਆਂ ਬੈਂਕ ਸਟੇਟਮੈਂਟ ਅੱਛੀਆਂ ਹੋਣੀਆਂ ਚਾਹੀਦੀਆਂ। ਸੋ ਜੇਕਰ ਇਹ ਗੱਲਾਂ ਦਾ ਤੁਸੀਂ ਧਿਆਨ ਰੱਖੋਗੇ ਤਾਂ ਵੀਜ਼ਾ ਜਿਹੜਾ ਹੈਗਾ ਮਿਲ ਸਕਦਾ ਹੈ। ਅਗਲਾ ਕਮੈਂਟ ਹੈ ਜੀ ਕੂ ਆਫ ਇੰਡੀਅਨ ਦਾ, ਲਿਖਦੇ ਨੇ ਸਰ ਮਲੇਸ਼ੀਆ ਕੇ ਵਰਕ ਪਰਮਿਟ ਵਾਲੇ ਵੀ ਨਿਊਜ਼ੀਲੈਂਡ ਟੂਰਿਸਟ ਵੀਜ਼ਾ ਕਰ ਸਕਦੇ ਹੈ। ਬਿਲਕੁਲ ਕਰ ਸਕਦੇ ਹੈ, ਜੇ ਆਪਕੇ ਪਾਸ ਇੰਡੀਅਨ ਪਾਸਪੋਰਟ ਹੈ, ਆਪ ਵਰਲਡ ਕੇ ਕਿਸੀ ਵੀ ਕੋਨੇ ਮੇ ਹੈ, ਆਪ ਵਰਕ ਪਰਮਿਟ ਪੇ ਹੈ, ਸਟੂਡੈਂਟ ਹੈ ਆਪ, ਜਾਂ ਆਪਕਾ ਕੋਈ ਔਰ ਸਟੇਟਸ ਹੈ, ਯਦਿ ਆਪ ਲੀਗਲ ਹੈ, ਆਪਕਾ ਲੀਗਲ ਸਟੇਟਸ ਹੈ, ਆਪ ਇਲੀਗਲ ਨਹੀਂ ਹੋਏ, ਆਪਕੇ ਵੀਜ਼ਾ ਕੀ ਵੈਲਿਡਿਟੀ ਹੈ, ਤੋ ਕਹੀਂ ਸੇ ਵੀ ਆਪ ਨਿਊਜ਼ੀਲੈਂਡ ਕਾ ਵੀਜ਼ਾ ਜੋ ਹੈ ਵੋ ਅਪਲਾਈ ਕਰ ਸਕਦੇ ਹੋ। ਚਾਹੇ ਆਪ ਕਿਸੀ ਵੀ ਕੰਟਰੀ ਮੇ ਹੋ, ਕਿਸੀ ਵੀ ਵੀਜ਼ਾ ਪੇ ਹੋ, ਮੈਟਰ ਨਹੀਂ ਕਰਤਾ, ਆਪ ਲੀਗਲ ਹੋਣੇ ਚਾਹੀਏ, ਆਪਕੇ ਪਾਸ ਇਨਕਮ ਕਾ ਪ੍ਰੂਫ ਹੋਣਾ ਚਾਹੀਏ, ਆਪਕੇ ਪਾਸ ਫੰਡ ਹੋਣੇ ਚਾਹੀਏ, ਦੈਟਸ ਇਟ। ਯਦਿ ਇਹ ਸਭ ਕੁਛ ਆਪਕੇ ਪਾਸ ਹੈ ਤੋ ਵੀਜ਼ਾ ਮਿਲ ਸਕਦਾ ਹੈ। ਅਗਲਾ ਕਮੈਂਟ ਹੈ ਦਲਜੀਤ ਕੌਰ, ਲਿਖਦੇ ਨੇ ਸਰ ਕੈਨੇਡਾ ਕਿਊਬਿਕ ਵਰਕ ਪਰਮਿਟ ਕਿਵੇਂ ਮਿਲਦਾ ਹੈ। ਦੇਖੋ ਵਰਕ ਪਰਮਿਟ ਕੈਨੇਡਾ ਕਰਨਾ ਚਾਹੁੰਦੇ ਹੋ ਜੀ ਤਾਂ ਜਿਹੜੀ ਵਰਕ ਪਰਮਿਟ ਦੀ ਐਲੀਜੀਬਿਲਟੀ ਹੈ ਉਹ ਤੁਸੀਂ ਪੂਰੀ ਕਰਦੇ ਹੋਣੇ ਚਾਹੀਦੇ ਹੋ। ਐਲੀਜੀਬਿਲਟੀ ਚ ਕੀ ਆ ਜਾਂਦਾ ਹੈ? ਤੁਹਾਡੀ ਕੁਆਲੀਫਿਕੇਸ਼ਨ, ਤੁਹਾਡਾ ਇੰਗਲਿਸ਼ ਦਾ ਟੈਸਟ, ਠੀਕ ਹੈ, ਤੁਹਾਡੀ ਏਜ਼, ਤੁਹਾਡਾ ਐਕਸਪੀਰੀਅੰਸ, ਜੇਕਰ ਇਹ ਸਾਰਾ ਕੁਝ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਵੀਜ਼ਾ ਅਪਲਾਈ ਕਰ ਸਕਦੇ ਹੋ ਜੀ। ਇਹਦੇ ਵਿੱਚ ਕੀ ਹੈ, ਕੈਨੇਡਾ ਨੇ ਅਲੱਗ ਅਲੱਗ ਕੰਮਾਂ ਨੂੰ ਕੈਟਾਗਰਾਈਜ਼ ਕੀਤਾ ਹੋਇਆ ਅਲੱਗ ਅਲੱਗ ਕੈਟਾਗਰੀ ਦੇ ਵਿੱਚ, ਏ, ਬੀ, ਸੀ ਤੇ ਡੀ। ਏ ਤੇ ਬੀ ਦੇ ਵਿੱਚ ਤੁਸੀਂ ਫੈਮਿਲੀ ਦੇ ਨਾਲ ਜਾ ਸਕਦੇ ਹੋ, ਹਸਬੈਂਡ ਵਾਈਫ ਦੇ ਬੱਚੇ, ਔਰ ਸੀ ਤੇ ਡੀ ਦੇ ਵਿੱਚ ਤੁਸੀਂ ਇਕੱਲੇ ਜਾ ਸਕਦੇ ਹੋ। ਏ ਤੇ ਬੀ ਚ ਤੁਹਾਨੂੰ ਆਈਲੈਟਸ ਦੀ ਲੋੜ ਵੀ ਪੈਂਦੀ ਹੈ, ਸੀ ਤੇ ਡੀ ਚ ਕਿਸੇ ਆਈਲੈਟਸ ਦੀ ਲੋੜ ਨਹੀਂ ਪੈਂਦੀ। ਏ ਤੇ ਬੀ ਚ ਤੁਸੀਂ ਗ੍ਰੈਜੂਏਟ ਹੋਣੇ ਚਾਹੀਦੇ ਹੋ, ਤੁਹਾਨੂੰ 3 ਸਾਲ ਦਾ ਐਕਸਪੀਰੀਅੰਸ ਹੋਵੇ, ਤੁਹਾਡੇ ਕੋਲ 5.5 ਬੈਂਡ ਹੋਣ ਤੇ ਤੁਹਾਡੀ ਉਮਰ 45 ਸਾਲ ਤੋਂ ਘੱਟ ਹੋਵੇ। ਸੀ ਤੇ ਡੀ ਦੇ ਵਿੱਚ ਤੁਸੀਂ 10th ਪਾਸ ਹੋ, ਤੁਹਾਨੂੰ ਆਈਲੈਟਸ ਦੀ ਜ਼ਰੂਰਤ ਨਹੀਂ ਹੈਗੀ, ਔਰ ਤੁਹਾਨੂੰ ਜਿਹੜਾ ਹੈਗਾ ਐਕਸਪੀਰੀਅੰਸ ਹੋਵੇ, ਕਿਸੇ ਵੀ ਲਾਈਨ ਦਾ ਐਕਸਪੀਰੀਅੰਸ ਹੋਵੇ। ਸੋ ਜੇਕਰ ਤੁਸੀਂ ਇਹ ਸਾਰੀ ਐਲੀਜੀਬਿਲਟੀ ਪਾਰ ਕਰਦੇ ਹੋ ਤਾਂ ਤੁਸੀਂ ਵਰਕ ਪਰਮਿਟ ਲੈ ਸਕਦੇ ਹੋ। ਸੋ ਦੋਸਤੋ, ਇਹ ਸੀਗੇ ਤੁਹਾਡੇ ਅੱਜ ਦੇ ਸਵਾਲ, ਤੁਹਾਡੇ ਕਮੈਂਟ ਤੇ ਮੇਰੇ ਜਵਾਬ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗੇ ਹੋਣਗੇ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ। ਜਿਹੜੇ ਪਹਿਲੀ ਵਾਰੀ ਮੇਰੀ ਵੀਡੀਓ ਦੇਖ ਰਹੇ ਨੇ, ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਕਾਇੰਡਲੀ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਦਾ ਬਟਨ ਦਬਾਓ, ਫੇਸ ਲਾਈਕ ਕਰੋ, ਇੰਸਟਾ ਤੇ ਫਾਲੋ ਕਰੋ। ਹੁਣ ਅਸੀਂ ਟਵਿੱਟਰ ਤੇ ਲਿੰਕਡਇਨ ਤੇ ਵੀ ਹੈਗੇ ਹਾਂ, ਤੁਸੀਂ ਉੱਥੇ ਵੀ ਸਾਨੂੰ ਫਾਲੋ ਕਰ ਸਕਦੇ ਹੋ। ਸੋ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਮੇਰੀ ਟੀਮ ਨਾਲ ਗੱਲ ਕਰ ਸਕਦੇ ਹੋ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।